हाँ जी बाई जी, सत श्री अकाल। चढ़दी कला ऑर्गैनिक फार्म ककराला वालों सारिਆਂ ਨੂੰ नवे साल ਦੀਆਂ बहुत बहुत मुबारਕਾਂ। ਸਾਡਾ ਵਿਜ਼ਨ ਹੈ जी ऑर्गैनिक ਉਗਾਉਣ ਦਾ। ਇਸ ਕਰਕੇ ਅਸੀਂ ਜਿਹੜਾ ਬਾਗ ਲਾਇਆ, ਪਿਛਲੇ ਵੀਡੀਓ ਦੇ ਵਿੱਚ ਮੈਂ ਦਿਖਾਇਆ, ਬਾਗ ਦੇ ਵਿੱਚ ਲਾਉਣ ਤੋਂ ਪਹਿਲਾਂ ਜ਼ਮੀਨ 'ਚ ਅਸੀਂ ਫਰੈਸ਼ ਮਿੱਟੀ ਪਾਈ ਆ ਤੇ ਉਹਦੇ ਵਿੱਚ ਬਾਗ ਲਾਇਆ ਤੇ ਬਾਗ ਲਾ ਕੇ ਉਸ ਤੋਂ ਬਾਅਦ ਉਹਦੇ ਵਿੱਚ ਸਬਜ਼ੀਆਂ ਅਤੇ ਦਾਲਾਂ ਦੀ ਅਸੀਂ ਕਾਸ਼ਤ ਜਿਹੜੀ ਆ ਉਹ ਸ਼ੁਰੂ ਕੀਤੀ ਆ। ਸੋ ਸਾਡਾ ਵਿਜ਼ਨ ਇੱਕੋ ਹੀ ਆ, ਆਰਗੈਨਿਕ ਉਗਾਉਣ ਦਾ। ਸੋ ਕਈ ਬੰਦੇ ਕਹਿੰਦੇ ਨੇ ਵੀ ਆਰਗੈਨਿਕ ਦੇ ਵਿੱਚ ਆ ਜਿਹੜੀਆਂ ਫਸਲਾਂ ਉਹ ਘੱਟ ਹੁੰਦੀਆਂ ਨੇ। ਜ਼ਰੂਰ ਪਹਿਲੇ ਸਾਲ ਘੱਟ ਹੁੰਦੀਆਂ ਨੇ, ਮਿਹਨਤ ਵੀ ਬਹੁਤ ਜ਼ਿਆਦਾ ਕਰਨੀ ਪੈਂਦੀ ਆ, ਪਰ ਸਮੇਂ ਨਾਲ ਜਿਹੜੀਆਂ ਉਹ ਫਸਲਾਂ ਨੇ ਉਹ ਸਹੀ ਹੋਣ ਲੱਗ ਜਾਣਗੀਆਂ। ਮੈਂ ਤੁਹਾਨੂੰ ਦਿਖਾਈਆਂ ਨੇ ਪਹਿਲਾਂ ਵੀਡੀਓਜ਼ ਦੇ ਵਿੱਚ, ਫਸਲਾਂ ਵੀ ਸਬਜ਼ੀਆਂ ਤਾਂ ਬਹੁਤ ਵਧੀਆ ਹੋਣ ਲੱਗ ਗਈਆਂ। ਅਸੀਂ ਗਾਜਰ ਦਿਖਾਈ ਤੀ, ਪਾਲਕ, ਧਨੀਆ, ਮੇਥੀ ਸਭ ਕੁਝ ਅਸੀਂ ਬੀਜਿਆ ਸੀ। ਸੋ ਬਹੁਤ ਵਧੀਆ ਹੋ ਰਿਹਾ। ਸੋ ਧੰਨਵਾਦ ਜੀ। ਆਰਗੈਨਿਕ ਨਾਲ ਜੁੜੋ, ਆਰਗੈਨਿਕ ਉਗਾਓ, ਆਰਗੈਨਿਕ ਖਾਓ। ਜਿਹੜੇ ਬੰਦਿਆਂ ਕੋਲੇ ਆਰਗੈਨਿਕ ਉਗਾਉਣ ਲਈ ਜਗ੍ਹਾ ਨਹੀਂ ਹੈਗੀ, ਉਹ ਆਰਗੈਨਿਕ ਜ਼ਰੂਰ ਖਾਣ ਦੀ ਕੋਸ਼ਿਸ਼ ਕਰੋ। ਇਹ ਚੀਜ਼ਾਂ ਨੂੰ ਰੂਟੀਨ ਦੀਆਂ ਨੂੰ, ਕਿਉਂਕਿ ਸਮਾਜ ਦੇ ਵਿੱਚ ਨੇ ਜਿਹੜੀਆਂ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ ਪੈਸਟੀਸਾਈਡ ਦੇ ਨਾਲ। ਸੋ ਕੋਸ਼ਿਸ਼ ਕਰੀਏ ਪੈਸਟੀਸਾਈਡ ਤੋਂ ਬਚਿਆ ਜਾਵੇ, ਆਰਗੈਨਿਕ ਉਗਾਇਆ ਜਾਵੇ, ਆਰਗੈਨਿਕ ਖਾਧਾ ਜਾਵੇ। ਸੋ ਧੰਨਵਾਦ ਜੀ ਇੱਕ ਵਾਰੀ ਫੇਰ ਮੇਰੀ ਟੀਮ ਵੱਲੋਂ, ਚੜ੍ਹਦੀ ਕਲਾ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।